ਸਾਡੇ ਸਾਰੇ ਭੈਣ ਭਰਾ ਠੀਕ ਹੋਣਗੇ। ਉਹ ਕਹਿੰਦੇ ਹੁੰਦੇ ਨਾ ਗਰੀਬੀ ਜਿਹੜੀ ਹੁੰਦੀ ਆ ਨਾ ਉਹਦੇ ਵਿੱਚ ਮੀਂਹ ਵੀ ਹਰੇਕ ਨੂੰ ਚੰਗਾ ਨਹੀਂ ਲੱਗਦਾ। ਉਹਦਾ ਰੀਜ਼ਨ ਮੈਂ ਤੁਹਾਨੂੰ ਦੱਸਦਾ। ਆਹ ਦੇਖੋ, ਪਹਿਲਾਂ ਇੱਥੇ ਸੈੱਟ ਕੀਤਾ, ਇੱਥੋਂ ਚੋਈ ਜਾਂਦੀ ਛੱਤ, ਅੱਜ ਉੱਥੋਂ ਸੈੱਟ ਕੀਤਾ, ਉੱਥੇ ਚੋਈ ਜਾਂਦੀ ਛੱਤ। ਸਾਰੀ ਛੱਤ ਕੱਚੀ ਹੈ, ਕੋਈ ਪਤਾ ਨਹੀਂ ਕਦੋਂ ਚੋਣ ਲੱਗ ਜਾਏ। ਥੱਲੇ ਕਮਰਾ ਆਪਣਾ ਹੈਗਾ, ਕੀ ਪਤਾ ਕਦੋਂ ਚੋਣ ਲੱਗ ਜਾਏ। ਤਾਂ ਕਹਿੰਦੇ ਆ ਕਿ ਮੀਂਹ ਹਰੇਕ ਵਾਸਤੇ ਚੰਗਾ ਨਹੀਂ ਹੁੰਦਾ। ਚੰਗੀ ਗੱਲ ਆ ਵੀ ਪੈ ਰਿਹਾ।